अल्लाम दोस्तों की आज चाटा यकीन अल्लाह फजा करना सारे ठीक है। अज की इस वीडियो सब नाटिका दोबारा कंटिन्यू करने पे जो लास्ट टाइम का सब नाटिका एपीसोड थी ना वो ना थर्मल प्लांट वगैरह नवे बनाने पे सन, मतलब कि और पावर चाहिए तो जो चीज़ें चाहिए तो बनाए हैं, तो बाकी पता चलिए यार कि काम बाकी इनू दसते वो चाहिए मैनू की चाहिए टाइटेनियम चाहिए यार। आहो इत हूँ पूरा कर ही लेने क्योंकि टाइटेनियम चाहिए दूसरा क्योंकि वो चौथा जहाँ पीस ही नौ नहीं मैं बनाया वाटर वाला और पिछले बार रिकनस्ट्रक्ट कर सी वजह है कि मेरे को चीज़ा भी पूरी नहीं खाने हैं तो वजह मैं कहीं छाट पाया हूँ टाइटेनियम भी नहीं है जैल वगैरह चाहिए तो वो लगना तो दूसरा ना अच्छे करने कुछ दूसरी चीज़ा वगैरह एक्सप्लोर वगैरह करने तो मैं कॉपर दो है ना मेरे को तो मैं कहना बीकन वगैरह बना लिए तो जिथे जावे ना तो उत सुट के आई जाएंगे तो मैं टाइटेनियम चाहिए टाइटेनियम लेना जाकर तो ईजीली इतों ही मिल जाऊगा किधरों फायदा यार दा। दूसरा टाइटेनियम मैं उत्थे जाना पैना फॉरेस्ट उत्थे जावगा उन्होंने लभ ही जाना मैं पक्की गल टाइटेनियम तो लभ ही जाएगा वो तो ईजीली इतों लभ जाता चल दो ही बनाने काफ़ी एक ही काफ़ी टाइटेनियम ले यार बनना तो है ही आदि बनना ही दो बना लेना ठीक है दो होने चाहिए ने तो बाकी जो एक्स्ट्रा चीज़ें मैं रख देना फड़ के भी चीज़ एक्स्ट्रा ठीक है आहो एक गन भी बनानी है गन के वेखी हाँ राइफल जो भी गन सी सल फ्रीज फिजिकल ऑब्जेक्ट इन प्लेन वो बैट कंप्यूटर चिप चाहिए यार कॉपर में मेरे को लिया तो मैं थोड़ा तुम छड ही देना डायमंड ठीक कॉपर है तो सही गोल्ड भी है ये किसी चो पिया होने मेरे को यही चाहिए चिप बनानी है ना कंप्यूटर चिप की चाहिए दो चाहिए आई थिंक एक होर होना चाहिए मतलब बना ही लेने अज इथे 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 तो बैटरी मैं फड़ लेना उतो बाहरों तो बैटरी ये एक ले की कर सकते हैं बैटरी और बना लाँगे कॉपर की बनती कॉपर तो एसड एक कॉपर आई थिंक बनती है चल भाई गन बनाई है बट इस गन का फलम फायदा है भी क्योंकि ना ही कर लेंगे असल्ट राइफल इन लाने पांच तो देखने इनू ए ट्राई करना ओके मोटिवेशनल नोट क्रेग मैकगिल क्रैश लैंडेड इन द एसिड स्वैम्प्स ऑफ बोरियल 9 फॉट ऑफ फॉर अरैकनिड किडनी पोचर्स एंड हाईजैक्ड अ टेम स्टार वॉर इफ ही कैन डू ऑल दैट यू कैन सर्वाइव वन मोर डे अच्छा अच्छा ओहो अच्छा वाह वाह बड़ा वा डू मैं बन गई फायदा तो मैं रीपड़ गया रोक सकना ये ना या मार भी सकना मार सकना या नहीं जितना वा ओ ओ ओ ओ देखना अच्छा ए हिट मारता क्यों चेक करने ओ मर गई ओहो चल है नहीं होता आया रखनी चाहिए कॉल तो मैं चलो वे को चली बीकन वगैरह भी है तो थोड़ी एक्स खाली कर ली है रिपेयर गन तो कट लेजर कटर ना लै के जान चार्जिंग वगैरह उन्हें देख लें चलो आओ चली है सारा कुछ है कोल मैं आई थिंक उधर जो जाना है मशरूम वाले तो हूँ किस साइड वाले मुद्दा भी भुल गया
ठीक है, तो देखने आप फाड़ के 900 मीटर तक ले जा सकने हैं। जब मैंने मशरूम वाला और जगह लग जाए तो फिर वो साइड वो राइट साइड वाल जाना मैं, और ये पिछली बारी अभी स्कैन के तेहान यार। चल कोई नहीं, दोबारा तो हो जाएंगे। तो यहाँ मेरे को साइक्लोप्स के पार्ट्स लगे हैं यार, वो भी गवाच गए नहीं हूँ। एक क्रीचर एग भी इतने पे आ रही, लोडिंग होने चक्कर च नहीं ही होया। एवे सा मून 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 फ्रैगमेंट है। मैं कहना मैं ही लग जाए ना पार्ट्स वो कि साइक्लोप्स से, तो मैं स्कैन कर ला तो मेरे को प्रिंट्स वगैरह आ जाए, तो मैं रीपर की आवाज़ आई, तो इतनी मैं सही जगह पर जा रहा। मैंने बस केव लग जाए, रीपर की आवाज़ तो मैं आ रही है उस टाइप पार्ट्स से आ ले दो। है तो नहीं, आई थिंक है। Leading to a biome with extensive fossilized remains. यह जगह मुझे अच्छे किधर, आई थिंक एक वे वॉल पर तो थोड़ी दूर भरावा, वॉल पर नहीं दे रहे वो तो मैंने उस पिछली बारी मार ही चला ही। मैं देखना वहाँ कोई अच्छी जगह लग के ना उठे लाना। यह की चीज़ है, आई थिंक मैं इतने ला देना चाहिए एक बीकन। मैं पांच तो घर ईद वा वो मैं करना सकें, पर जगह एक थोड़ी जी सेफ जगह लाभ लू इतने ला देना। कंप्यूटर ने की बोलिया ही फॉसिलाइज रिमेन, FOSL। ठीक हो गया, यही है ना स्पेलिंग भी है, मैं स्पेलिंग का बड़ा मसला बन रही। IZEDIA फॉसिलाइज रिमेन्स। ठीक हो गया, मैं पांच है कि चीज वैसे कोल कोरल जो भी करके वे तो जो भी देख लेने हैं लाच है ना। मुझे शो तो नहीं किधर होया, आई थिंक हो ही जाएगा, तो मैं डायरेक्ट हो ही गया फॉसिलाइज रिमेन देख लेने। ओ रूबीस रूबीस तो की, ओ यार तू है यार, तेरे को बच के जाना पे नहीं, मैं रूबीस फंड। व्हाट इज दिस प्रेडेटर तो नहीं, सारिया गल छी चीज ही तेरा भला है। रिपर रिपर का कंकाल तेना लेंजी होना चाहिए पुत्र, जिन्हें भी तेन मारिया मैं कहना सही किताब है। मैं रूबी फड़ ली है, स्कैन कर सकना और बैटरी क्या चेंज कर सेल्फ स्कैन इन्फेक्टेड। ओहो मैं इन्फेक्टेड हूँ, मुझे याद आया मैं स्कैन कर सकना यार, मारना छोड़ो लगता नहीं क्योंकि दो जुड़वा भराव दे लगती है। ओ नहीं नहीं कुछ कहती, सो गुड हो गया। इंटरनेट लाइफ कॉस्ट्रे बाकी थले की आ लैड है कि चीज
किया जो भी आ, पर मैनू नहीं सही लगी आ चीज। ठीक है मैं किन्नी दूर हूँ। ओए है कि ओए ये है कि चीज ही जो या दूर ही रहा। और बाकी या एसिड या कि या एसिड फॉग ते नहीं। ओ अच्छा मतलब वो सी मौसम तो कुछ नहीं मन होएगा वो आप ही जावा मैं ना बड़ा कुछ होगा। यह की है वो यह मैंने वो चाहिए वो वास्ते ओनू बनाने चाहिए थी क्या पर यार जरा डैमेज लग हेलो स्कैन नहीं पाए थे मैं किता स्कैन से मैंने किधर सुट के करना थल इतने किधर ड्रॉप करना ना उसे फिर स्कैन करना क्रिस्टलाइज सल्फर आया सही है क्रिस्टलाइज सल्फर। चलो ये है गुड हो गया मतलब चलो मतलब कि मैं रॉकेट में बना आती हूँ ना बिल्डिंग माइनिंग आज की जियो में सल्फर सल्फर हाइड्री रिएक्टिंग नॉन मेटेलिक एमआरयूटी फाउंड कॉमन एप्लीकेशन क्रियो प्रोडक्शन ऑफ एसिडिक कंपाउंड चेंज ऑफ एडवांस फैब्रिकेटर। चल ठीक है और कुछ है वैसे या तो क्वार्ट से सल्फर मिला दे जो चल आप सक दे मुझे थोड़ा सर्च करना ही पड़ेगा ना थोड़ा या कर बोन बोन बो तथे ते नहीं हो लगा तो डैमेज हो रही है शिप ने थोड़ी रिपेयर कर ली है रिपेयर गन। सही गल रिपेयर गन होनी चाहिए एक और अदरवाइज मेरी ऐसी मौत नहीं बढ़ सकता। ठीक है मैं चढ़ने तो थले आया वहां चढ़ना याद रखी पूरे थले तो पूरी लेक बनी दी है भरावा तेरा भला है पूरी लेक बनी दी है। चलो के देखना शायद मुझे लाजे में चलो जिन्ना जे तो पहले तो मैं दो चीज़ आला बनाना है ना एक क्या ही या वे मेरा डैमेज मैंने भी कर दी भैया सेम और थोड़ा डैमेज किता हो लेकिन जरा पोजिशन का वेखदा ना कितने कितने पे वो पूरी लेक दी भरी दी आ भरावा चेक करना ये आई ना चल चल जा ओए होए हो हो एक और सी यार थे किधर है प्यार ये ओ प्यार ही यार की कलर तो निकलने वास्ते की करना पे और आते में हाई वो तेरा फला में हेल्थ चेक कर हेल्थ चेक कर हेल्थ चेक बच गया हूँ हेल्थ मेडिकेट चंगा कितना ना लिया तो बड़ा डेंजरस था हमें बड़ा तो बड़ा डेंजरस काम ही भरावा है की है यूनेनियम इतने भी लगता पर यूनेनियम का कंडा क्यों लगता क्या नहीं पता लगा उतों ही मैं आया हाँ तो थले जा सकना उत्ते का कोई रास्ता तो है नहीं मतलब कि मजीद मैं थले ही जा सकना थले लेके ओए और 100 मीटर थले बस जा सकना उस तो ज्यादा मैं भी और नहीं जा सकता तो यार यार मुझे चीज बड़ी खतरनाक लग रही है तो मैं ना रूबी फड़ना पै लिया तो यूरेनियम नहीं मैं को जो हो रही
कॉपर पहुंच रहे हैं, मैं मिलता नहीं। एन जी सही तेरी वो है की चीज ही वो किया व्हाट द फक ये की चीज ही। एक मिनट जरा चेक कर लें तो चेक किया तो पता लगा वे वे गोस्ट ही आई थिंक पाइथन है शायद ना आया तो यह प्रेडिटर रीपर की वीड्डी फार्म है कुछ दूर वो तो चंगा नहीं तो यह पेड़ा गेड़ा करके रख देगी जे ये को बच के जाना वे तो किस तरह जाइए साइड तो हो गए चलिए या मैं दिल से कर दा ओहो बड़ी खतरनाक शायद लग गई या मैं अगे रीपर को ना डर लगता तो मुझे एक बड़ी चीज मिल गई है मेरे को दूर नहीं दूर नहीं मैं अस तो मुझे थले नहीं जा सकता मैं अस तो मुझे थले भी नहीं जा सकता तो इतनी दूर आंदा फाइट ओ हेलो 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 बच के दूर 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 ओए ओ निकल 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 मेरे कोल ही आ गया कोल आ गया मेरे कोल आ गया निकल ओ तेरा पला है ओए बचत हो गया थले तो बड़ा डेंजरस काम है यार जिन्नी गहराई च जाके उन्हें खतरनाक काम हो जाए यार ना कर एक मिनट चेक कर लें तो उन्हें वो मिल सकते हैं कि नहीं मिल सकते एक है वे यार प्यारा और जो है मुझे लगा मेरे डाड़ी आगे को लगा था वो यह कि वो आपके टाइम वो तेरा फिर टाइम वो तेरा ओ वे किटी नजदीक आ गया निकल पाया भाजी है बहुत खतरनाक शायद है यह तो मुझे कच्चा खा जाओ गया ये डी थले और मैं जाना भी फिर सी मौत भी नहीं मिल रहा नहीं थले जा सकता और मतलब आई थिंक वो साइकिल अब चाहिए ही चाहिए फिर जाके मेरा काम बन ला गए मुझे मुश्किल ही है कि मैं फिर और कोई काम करा फॉसिलाइज रिमेन कितने गया मेरा बीकन और तो जिन्नी गहराई से जाके उन्ना तंग करेगी अतल है कुछ नहीं का दीवार ही मैं डबल चेक कर ला हाँ दीवार अतल नहीं है ही रस्ता रस्ता है वे नहीं गोल चक्कर सी हथो ही मैं कर ले लिया चीज यूरेनियम जो भी सी सल्फाइड वगैरह वो ले लिया यूरेनियम बहुत ज्यादा मिल रहा है मैनू यूरेनियम ही यूरेनियम पर मुझे आता क्या करना क्या ना था क्या नहीं पता लगा फॉसिलाइजर में है ना तो पता लगेगा थे फॉसिल ने सारे बट खतरनाक जगह ही बहुत ज्यादा है खतरनाक जगह मोस्टली डेडली जगह है तो यह पता नहीं की चीज ही है भी मुझे डर लगता है ਇੱਥੋਂ ਐਸ ਡੀ ਗਿਆ ਰੀਪਰ ਫਾਂ ਇਹ ਆ ਸਹੀ ਆ ਜਾਂ ਦੂਸਰਾ ਇਹਨਾਂ ਨਾਲ ਉਹ ਵਾਲਾ ਉਹ ਵਾਲਾ ਤੰਗ ਕਰ ਜੋ ਤੋਂ ਆਵਾਜ਼ ਵੀ ਅੱਡੀ ਗੰਦੀ ਆ ਉਹ ਇੱਕ ਹੋਰ ਫਸਲ ਵੇਲੇ ਤਾਂ ਮੈਂ ਦੇਖਿਆ ਹੀ ਨਹੀਂ ਰੀਪਰ ਹੀ ਆ ਆਈ ਥਿੰਕ ਉਹਨੇ ਮਾਰਿਆ ਉਹਨੇ ਕੋਸਟੀ ਤੋਂ ਵਾਈਥਾ ਨੇ ਸ਼ਾਇਦ ਮਾਰਿਆ ਉਹਨੇ
ਓਹੋ ਲੱਗ ਤੇ ਹੀ ਰਿਹਾ ਵੇ, ਰੀਪਰ ਤੱਕ ਨੂੰ ਛੱਡਿਆ ਤੇ ਮੈਨੂੰ ਕਿੱਥੋਂ ਛੱਡਣੇ, ਵੇਖਣ ਲੱਗਾ ਤਾਂ ਲੱਗਾ ਹੀ ਹੋਏਗਾ ਯਾਰ ਪਿਆਰ ਦੇ। ਓ ਡੈਡਲੀ ਜਗ੍ਹਾ ਹੈ, ਪਰ ਤੂੰ ਆ ਗਿਆ, ਤੂੰ ਜਾ ਮੇਰੀ ਜਾਨ ਛੱਡ। ਉਹ ਤਾਂ ਠੀਕ, ਹੋਰ ਕੋਈ ਰਸਤਾ ਨਹੀਂ ਇੱਥੋਂ ਉੱਥੇ ਜਾਣ ਲਈ? ਆਈ ਥਿੰਕ ਗਿਆ ਸੀ ਇੱਕ ਰਸਤਾ ਵੇ, ਤਾਂ ਮੈਂ ਕੋਈ ਨਹੀਂ ਹਲਾ ਚੱਲਾਂ ਅਤੇ ਦੂਜਾ ਨਹੀਂ, ਥੱਲੇ ਵੀ ਕੁਝ ਆਇਆ ਜਾਣਾ ਵੀ ਨਹੀਂ। ਮੇਰਾ ਸਟੀਮ ਆਉਟ ਦੀ ਮੈਕਸੀਮਮ ਹਾਈਟ ਹੀ 900 ਮੀਟਰ, ਤੂੰ 800 ਤੋਂ ਵੀ ਥੱਲੇ ਜਾ ਰਿਹਾ, 900 ਤੋਂ ਵੀ ਥੱਲੇ ਜਾ ਰਿਹਾ। ਮੈਂ ਤਾਂ ਅੱਧੀ ਬੀਕਨ ਲੈ ਕੇ ਆ ਕੇ ਤਾਂ ਕਿ ਮੈਨੂੰ ਜੇ ਬਿਲਕੁਲ ਰਸਤੇ ਦੀ ਜ਼ਰੂਰਤ ਪਵੇ ਅਤੇ ਆਹ ਮਿਲ ਜਾਏ ਤੋ ਤੂੰ ਹੀ ਆ ਜਾ ਮੈਨੂੰ ਮਾਰ ਖਾਣ ਆ ਵੀ। ਮੈਂ ਕਿਹਾ ਇੱਕ ਅੱਛੇ ਵਾਲੀ ਐਕਸਪਲੋਰਿੰਗ ਕਰਕੇ ਆਵਾਂਗਾ, ਤੂੰ ਉਹਨੇ ਤਾਂ ਉੱਥੇ ਹੀ ਮੇਰੀ ਐਕਸਪਲੋਰਿੰਗ ਫਾੜ ਕੇ ਰੋਕਿਆ, ਨਹੀਂ ਨੋ ਐਂਟਰੀ, ਨੋ ਐਂਟਰੀ ਉਹ ਹਾਰ ਚਾਹੀਏ ਉਹਨੇ ਮੈਨੂੰ ਉੱਥੇ ਫਾੜ ਕੇ, ਅਤੇ ਉਹ ਮੈਂ ਕਰ ਲਵਾਂਗਾ। ਰੀਪਰ ਵੀ ਮੈਨੂੰ ਆਈ ਥਿੰਕ ਉਹਦੇ ਤੋਂ ਉਸ ਸਾਈਡ ਵੱਲ ਜਾਣਾ ਪਏਗਾ, ਮੈਨੂੰ ਮਿਲਣਾ ਵੀ ਉਸ ਸਾਈਡ ਤੋਂ ਮਿਲਿਆ ਤੇ ਮੈਨੂੰ ਉਸ ਸਾਈਡ ਦੇ ਸਾਰੇ ਦੇ ਰੀਪਰ ਦੇ। ਕਿਉਂ ਮੈਂ ਪਿਛਲੀ ਵਾਰ ਗਿਆ ਤਾਂ ਮੇਰੀ ਗੇਮ ਕਰੈਸ਼ ਹੋ ਗਈ ਸੀ ਅਤੇ ਉਹ ਪੇ ਰਹੇ ਨਹੀਂ ਪਾਰਟ, ਦੋ ਮਿਲੇ ਹਾਂ ਮੈਨੂੰ ਯਾਦ ਹੈ ਇਹਦੇ ਥੱਲੇ ਨਾ। ਉਹ ਰੀਪਰ ਘੁੰਮਦਾ ਪਿਆ ਸਾਈਕਲੋ ਬਿਲਕੁਲ ਫਰੈਗਮੈਂਟ ਤੋ ਹੋ ਗਏ ਨਹੀਂ, ਆਈ ਥਿੰਕ ਹਲ ਫਰੈਗਮੈਂਟ ਹੀ ਇੱਥੇ ਆ, ਜਿਹੜਾ ਵੀ ਮੋਨਸਰੂਮ ਫਰੈਗਮੈਂਟ ਹੈਰੀਟਾਈਟ ਨਹੀਂ ਉੱਥੇ ਚਾਹੀਦਾ ਵੇ। ਉਹ ਰੀਪਰ ਵੀ ਉੱਥੇ ਘੁੰਮਦਾ ਪਿਆ, ਇੱਥੇ ਡਾਇਮੰਡ ਇਹਦੇ 'ਚ ਉਹ ਪਿੱਛੇ ਵਾਰੀ ਖੋਲਿਆ ਹੁਣ ਯਾਦ ਹੈ, ਅਤੇ ਉਹ ਮੇਰੀ ਗੇਮ ਕਰੈਸ਼ ਕਰ ਗਈ ਸੀ ਅਤੇ ਉਹਦੀ ਵਾਲਾ ਤੋਂ ਲਿਥੀਅਮ ਫੜ ਲਿਆ ਉਹਨਾਂ ਗਿਆ। ਹੁਣ ਇਹ ਕੋ ਬਚ ਕੇ ਜਾਣਾ ਅਤੇ ਕਿਸ ਤਰ੍ਹਾਂ ਜਾਵਾਂ, ਹਾਏ ਹਾਏ ਹੁਣ ਇੱਥੇ ਸੇਫ ਕਰ ਲਿਆ ਅਤੇ ਬਿਲਕੁਲ ਮਰ ਗਿਆ ਅਤੇ ਉੱਥੇ ਗੇਮ ਕਲੋਜ਼ ਕਰਕੇ ਨਾ ਦੁਬਾਰਾ ਲੋਡ ਕਰ ਲਵਾਂਗਾ। ਉਹਦੇ ਵਿੱਚੋਂ ਹੋ ਕੇ ਚੱਲਣਾ ਯਾਰ, ਵਿੱਚ ਹੋ ਕੇ ਜਾਵਾਂਗਾ ਅਤੇ ਫਿਰ ਆਈ ਥਿੰਕ ਵਿੱਚ ਤਾਂ ਨਹੀਂ ਨਹਾ ਸਕਦਾ ਨੀ ਵਿੱਚ, ਆਈ ਥਿੰਕ ਤਦਾ ਹੀ ਇਹਦਾ ਮਕਸਦ ਹੈ ਇਹਨਾਂ ਦਾ। ਮੈਨੂੰ ਸੋਚ ਸਕੈਨ ਕਰਨਾ ਹੋਵੇ ਗੱਲ ਕੋਈ ਨਹੀਂ, ਉਹ ਕੋਈ ਚੀਜ਼ਾਂ ਵਗੈਰਾ ਢੂੰਡਣ ਲੱਭਣਾ ਚਾਹੁੰਦਾ, ਇੱਥੇ ਤੋਂ ਈਜ਼ੀਲੀ ਫੜ ਲੂਗਾ। ਇਹਦਾ ਗੋਲ ਦਿਹਾੜਾ ਲਾ ਕੇ ਚਲੀਏ, ਕੁਝ ਕੁਝ ਮਿਲਦਾ ਇਹਨਾਂ ਤਾਂ ਪਤਾ ਨਾ ਹੈ ਉੱਤੇ ਹੀ ਆ, ਉਹ ਘੁੰਮਦਾ ਪਿਆ। ਚਲ ਗੋਲ ਦਿਹਾੜਾ, ਗੋਲ ਦਿਹਾੜਾ ਥੋੜ੍ਹਾ ਜਿਹਾ ਲਾਈਏ ਤਾਂ ਫਿਰ ਇੱਥੇ ਹੋ ਕੇ ਵਾਪਸ ਟੁੱਟ ਜਾਵਾਂਗੇ ਜੇ ਕੁਝ ਮਿਲਦਾ। ਇੰਨਾ ਪਤਾ ਨਾ ਸੇਡ 'ਤੇ ਉੱਡਦਾ ਪਿਆ ਵਾ, ਤੈਰਦਾ ਪਿਆ ਬਲ ਕੇ। ਜਾਂ ਮੈਨੂੰ ਨਾ ਸਾਈਪਲੋਸ ਦੇ ਪਾਰਟਸ ਚਾਹੀਦੇ ਨਾ, ਉਹੜੀ ਮੈਨੂੰ ਕੋਈ ਨਹੀਂ ਐਡੀ ਖਾਸ ਬਹੁਤ ਪਿਆਦਾ ਆਉਂਦਾ। ਉਹ ਤੇਰਾ ਭਲਾ ਐਡੀ ਵੱਡੀ ਸ਼ਿਪ, ਸ਼ਿਪ ਨਹੀਂ ਉਹ ਐਡਾ ਵੱਡਾ ਰੈਕ, ਅਤੇ ਇੱਥੇ ਤਾਂ ਪਾਰਟਸ ਹੀ ਪਾਰਟਸ ਪਏ ਦੇ ਨਹੀਂ ਸਾਰੇ। ਓਕੇ ਉਹ ਇੱਥੋਂ ਮਿਲ ਜਾਊਗਾ, ਆਈ ਥਿੰਕ ਇੱਥੋਂ ਆਉਣਾ ਹੀ ਆ। ਉਹ ਗੁੱਡ ਹੋ ਗਿਆ, ਮੈਂ ਇੰਜਨ ਫਰੈਗਮੈਂਟ ਆ ਠੀਕ ਹੋ ਗਈ। ਉਹ ਇੱਥੇ ਤਾਂ ਹਰ ਪਾਰਟ ਹੀ ਪਿਆ ਤਾ ਸਾਰ, ਹੁਣ ਕੀ ਚਾਹੀਦਾ ਜੀ? ਖੁੱਲ ਗਏ ਗਿਆ ਇੱਕ ਦਾ ਖੋ, ਵੇਖ ਕੇ ਆ ਬਲੂ ਪ੍ਰਿੰਟ ਨਿਕਲਿਆ ਜੀ, ਚੈੱਕ ਕਰ ਇੰਜਨ ਮਟੀਰੀਅਲ, ਬ੍ਰਿਜ ਮਟੀਰੀਅਲ ਲਾਉਣਾ ਵੀ ਚਾਹੀਦਾ ਬ੍ਰਿਜ ਦਾ, ਫਿਰ ਸਾਈਪਲੋਸ ਆਈ ਥਿੰਕ ਬਲੂ ਪ੍ਰਿੰਟ ਕੱਟਣੇ ਪੈਣੇ ਆ, ਇੱਥੇ ਸੇਫ ਕਰੀਏ। ਇਹ ਕੀ ਆ ਗ੍ਰੈਪਲਿੰਗ ਫਰੋਮ ਸ਼ੂ, ਗ੍ਰੈਪਲਿੰਗ ਹਮੇ ਵੀ ਆਈ ਥਿੰਕ ਨਹੀਂ ਆ ਮੇਰੇ ਕੋਲ, ਇੱਕ ਮਿਸਿੰਗ ਸੀ ਇਹਦਾ। ਆਹੋ ਇੰਜਨ
ਉੱਪਰ ਸ਼ੇਰ ਤੇ ਮੈਂ ਖਤਰਾ ਕੇ ਘੁੰਮਦਾ ਪਿਆ ਤੇ ਮੈਂ ਇੱਥੇ ਪਾਰਟਸ ਵਗੈਰਾ ਲੱਭਣਾ ਪਿਆ। ਹਾਲੀ ਠੀਕ ਹੈ, ਦੇਖ ਲੈਂਦੇ ਹੋਰ ਕੀ ਆ। ਬੜੇ ਜੀ ਮੋਡਿਊਲ ਜੋ ਵੀ ਦੇਖ ਲੈਣਾ, ਇੰਜਨ ਦੇ ਨਾ ਇੱਕ ਸਾਈਕਲ ਆ, ਗ੍ਰੈਪਿੰਗ ਆਮ ਲਾ ਕੇ ਮੈਨੂੰ ਬ੍ਰਿਜ ਮੋਡਿਊਲ ਬਸ ਇੱਕ ਹੋਰ ਚਾਹੀਦਾ ਮੈਨੂੰ ਇੱਥੋਂ ਹੀ ਲੱਭੂਗਾ ਜਿੱਥੋਂ ਮੈਨੂੰ ਲੱਗਦਾ। ਕਿ ਨਿਊਕਲੀਅਰ ਰਿਐਕਟਰ ਇਹ ਵੀ ਨਹੀਂ ਆ ਮੇਰੇ ਕੋਲ, ਤਿੰਨ ਚਾਹੀਦਾ ਗ੍ਰੈਪਿੰਗ ਆਮ ਹੈ ਆਈ ਥਿੰਕ ਸੋ। ਚੱਲ ਆ ਮੈਂ ਕਹਿੰਦਾ ਸਭ ਤੋਂ ਚੰਗਾ ਹੋ ਗਿਆ ਕਿ ਮੈਂ ਇੱਥੇ ਆ ਗਿਆ ਹਾਂ, ਅਤੇ ਆਈ ਥਿੰਕ ਸਾਈਕਲੋਪਸ ਦਾ ਮੇਨ ਜਿਹੜੇ ਪਾਰਟਸ ਇੱਥੋਂ ਹੀ ਮਿਲਣੇ ਆ। ਆਈ ਥਿੰਕ ਮੈਨੂੰ ਇੱਥੋਂ ਡਾਟਾ ਵਗੈਰਾ ਵੀ ਮਿਲ ਸਕਦਾ ਹੀ ਆ, ਬਲੂ ਪ੍ਰਿੰਟ ਵਗੈਰਾ ਹੈ ਕੀ ਆ ਪ੍ਰੋਪਲਸ਼ਨ ਪੈਨਲ ਹੈ ਵੀ ਹੈ ਵੇ ਪ੍ਰਾਂਸੂਟ। Please observe safety protocols CSP21 before handling classified cargo. ਠੀਕ ਹੈ ਡਾਊਨਲੋਡ ਤੇ ਕਰ ਲਿਆ। ਆਇਆ ਕਿੱਥੋਂ ਵੀ ਦਰਵਾਜ਼ਾ ਦੇਖ ਲਈ ਹੈ ਇਹ ਖਤਰਨਾਕ ਹੀ ਮੈਨੂੰ ਲੱਗਦਾ ਥੋੜ੍ਹਾ ਜਿਹਾ। ਹੈ ਕੀ ਆ ਪ੍ਰੋਮ ਸੂਟ, ਮੈਨੂੰ ਤਾਂ ਬਹੁਤ ਹੀ ਲੱਭਦਾ ਪਈ ਪ੍ਰੋਮ ਸੂਟ ਦਾ। ਹਾਲੇ ਮੈਂ ਪੁੱਤੀ ਅੰਦਰ ਵੀ ਨਹੀਂ ਨਾ ਜਾਣਾ ਚਾਹੁੰਦਾ, ਕਿਹਾ ਨਾ ਮੈਂ ਮਰ ਵੀ ਜਾਓ ਕੰਮ ਨਾ ਖਰਾਬ ਹੋ ਜਾ। ਉਹ ਮੈਂ ਬਾਅਦ 'ਚ ਦੇਖਾਂਗਾ। ਅਤੇ ਡੈਟ ਸਾਈਕਲ ਥਰਮਲ ਰਿਐਕਟਰ ਮੋਡਿਊਲ ਇੱਥੋਂ ਹੀ ਮੈਨੂੰ ਆਪਣਾ ਸਾਰੀਆਂ ਚੀਜ਼ਾਂ ਲੱਭਣਗੀਆਂ, ਅਤੇ ਜੇ ਥਰਮਲ ਬ੍ਰਿਜ ਮੋਡਿਊਲ ਮੈਨੂੰ ਅੰਦਰ ਨਾ ਮਿਲਿਆ ਫਿਰ ਤਾਂ ਗਰੰਟੀ ਕਰ ਲਈ ਮੈਂ ਉੱਥੇ ਬਾਹਰ ਮਿਲੂੰਗਾ, ਫਿਰ ਤਾਂ ਗਰੰਟੀ ਵਾਲੀ ਗੱਲ ਮਿਲਣਾ ਹੀ ਬਾਹਰ। ਉਹ ਕੀ ਆ ਆਈ ਥਿੰਕ ਨਿਊਕਲੀਅਰ ਰਿਐਕਟਰ ਮੋਡਿਊਲ ਹੈ, ਦੋ ਚਾਹੀਦੇ ਨੇ। ਓਏ ਆ ਕੀ ਕਰਦਾ ਵੀ ਇੱਥੇ, ਤੂੰ ਗੱਡੀ ਥੱਲੇ ਕੀ ਕਰਨ ਆ ਗਿਆ? ਓ ਸ਼ਿਟ, ਓਏ ਗੱਡੀ ਥੱਲੇ ਕੀ ਕਰਨ ਆ ਗਈ? ਉਹ ਮਰ ਜਾ ਉੱਥੇ ਨਹੀਂ ਜਾਣਾ ਆਪਾਂ, ਐਤਲ ਹੋ ਜਾ ਆਏ ਥੱਲੇ ਸੇਫਟੀ ਵਾਸਤੇ ਆਈ ਜਾਂਦੇ ਹਾਂ। ਉਹ ਯਾਰ ਇਹ ਕਿੱਥੇ ਆ ਗਈ ਹੈ, ਹੁਣ ਬਚ ਕੇ ਨਿਕਲਣਾ ਕਿਤੇ ਕਿੰਨੀ। ਪਲੀਜ਼ ਕੋਈ ਡੁਪਲੀਕੇਟ ਰਸਤਾ ਨਾ ਪੁੱਠਾ ਸਿੱਧਾ ਵਹਾ ਦਿਓ। ਟਾਰਪੀਡੋ ਆਮ ਠੀਕ ਹੈ, ਪ੍ਰੋਮ ਸੂਟ ਤਾਂ ਨਹੀਂ ਚਾਹੀਦਾ। ਡੇਟਾ ਪੰਜਾਬੀ ਜਦੋਂ ਰਹਿ ਜਾ ਗਿਆ ਉਦੋਂ ਫਿਰ ਵੇਖ ਲਾਂਗੇ। ਭਲਾ ਮੈਨੂੰ ਤਾਂ ਉਹਦੇ ਕੋਲ ਡਰ ਲੱਗਦਾ ਵੀ ਆ, ਉਹ ਜਿਹਾ ਮੇਰੇ ਸਾਹਮਣੇ ਆ ਗਈ ਬਾਹਰ। ਪ੍ਰੋਮ ਸੂਟ ਨਹੀਂ ਚਾਹੀਦਾ ਯਾਰ ਮੈਨੂੰ, ਕੋਈ ਡਰ ਬਹੁਤ ਚਾਹੀਦੇ ਨਹੀਂ ਉਹਦੇ। ਹੁਣ ਉਹਦੇ ਮੋਡਿਊਲ ਮਿਲ ਜਾਣਾ ਤਾਂ ਮੈਂ ਕਿਹਾ, ਕੋਈ ਲਾਈਟ ਵਗੈਰਾ ਹੈ ਵਾ ਇੱਥੇ? ਅੱਧੀ ਆਕਸੀਜਨ ਰਹੇਗਾ ਤਾਂ ਪਾਰਟ ਹੋ ਜਾਈ। ਸੀ ਮੌਤ ਵੀ ਮੇਰਾ ਉਹ ਆਈ ਆ, ਚੱਲ ਚਲੀਏ। ਉੱਥੋਂ ਦਾ ਮੈਨੂੰ ਚੀਜ਼ ਅਕਸਰ ਤੰਗ ਕਰਦੀ ਆ ਵਾਲੀ, ਕਿਉਂਕਿ ਮੈਨੂੰ ਹਮੇਸ਼ਾ ਉਲਟੇ ਸਿੱਧੇ ਰਸਤੇ ਲੱਗੇ।
ਜਿਹੜਾ ਰਸਤਾ ਹੋਰ ਕੋਈ ਨਹੀਂ ਅੰਦਰ ਉੱਧਰ ਜਾਣ ਦਾ, ਉਹ ਦੂਜੀ ਸਾਈਡ ਵੱਲ ਇਹਦਾ ਐਂਟਰੈਂਸ ਹੋ ਗਿਆ। ਇੱਥੋਂ ਮੈਂ ਕਹਿੰਦਾ ਹਮੇ ਕੁਝ ਭੁੱਲਣਾ ਪਿਆ, ਕਿਉਂਕਿ ਮੈਂ ਇੱਕ ਸਾਈਡ ਤੇ ਆਇਆ ਹਾਂ ਤੇ ਇੱਕ ਸਾਈਡ ਤੇ ਨਹੀਂ ਆਇਆ ਦਾ। ਇਹ ਤੇ ਉਹੀ ਆ ਏਆਈ ਡਾਟਾ ਸਟਿਲ ਸੂਟ ਹੈਗੀ ਆ, ਮੈਂ ਚੈੱਕ ਕਰਨਾ ਬਾਅਦ ਚ। ਪਹਿਲੇ ਬਾਹਰ ਜਾ ਕੇ ਨਹੀਂ, ਆਕਸੀਜਨ ਤਾਂ ਹੈ, ਮੈਂ ਅੰਦਰ ਜਾ ਸਕਦਾ। ਅਗਰ ਕੋਈ ਮੋਡਿਊਲ ਹੈ, ਨੋ ਸਿਗਨਲ ਯਾਰ, ਇੱਥੇ ਫਿਰ ਕੁਝ ਨਹੀਂ ਆ। ਮੈਨੂੰ ਲੱਗਦਾ ਇਹਦੇ 'ਚ ਹੋਣਾ ਚਾਹੀਦਾ ਵੇ ਕੁਝ, ਕੁਝ ਵੀ ਨਹੀਂ ਇਹਦੇ 'ਚ ਆ। ਠੀਕ ਹੈ, ਇੱਥੋਂ ਵੀ ਸਕੈਨ ਹੈ, ਐਵਰੀਥਿੰਗ ਇਜ਼ ਕਲੀਅਰ, ਕੁਝ ਸਕੈਨਿੰਗ ਵਾਲਾ ਤਾਂ ਨਹੀਂ ਹੈ। ਸਟਿਲ ਸੂਟ ਮੈਂ ਵੇਖਣਾ ਹੈ ਕੀ ਚੀਜ਼ ਹੈ। ਠੀਕ ਹੋ ਗਿਆ, ਕੁਝ ਮਿਸ ਤਾਂ ਨਹੀਂ ਘੱਟਦਾ ਪਿਆ। ਬਸ ਸਟਿਲ ਸੂਟ ਦੇਖਣਾ ਕੀ ਚੀਜ਼ ਹੈ, ਮੈਂ ਇਸ ਤਰ੍ਹਾਂ ਦਾ ਚੈੱਕ ਚੁੱਕ ਕਰਨਾ ਅਤੇ ਉਹਦੇ ਕੋਈ ਬਚ ਕੇ ਜਾਣਾ, ਕਿਉਂਕਿ ਬਲੂ ਪ੍ਰਿੰਟ ਤਾਂ ਮੈਨੂੰ ਮਿਲਿਆ ਹੋਣਾ ਪਿਆ। ਪੰਜ ਚੀਜ਼ਾਂ ਨਵੀਆਂ ਮਿਲੀਆਂ, ਇੱਕ ਤਾਂ ਹੋ ਗਿਆ ਗ੍ਰੈਪਲਿੰਗ ਹੋਣ, ਟੋਰਪੀਡੋ, ਠੀਕ ਹੀ, ਹੋਰ ਕੀ ਮਿਲਿਆ ਮੈਨੂੰ, ਹੈ ਕੀ ਹੈ, ਰੀਕਲੇਮ ਮੋਇਸਟ ਫਰਮ ਦਾ ਬੋਡੀਆਂ, ਪ੍ਰੋਵਾਈਡ ਅ ਕਲੀਨ ਡਰਿੰਕਏਬਲ ਵਾਟਰ, ਸਟਿਲ ਸੂਟ, ਆਈ ਥਿੰਕ ਇਹ ਨਹੀਂ ਸੇਲ ਫੋਰ ਮੈਂ ਡਾਈਵਿੰਗ ਸੂਟ, ਇਹਦਾ ਤਾਂ ਫਾਇਦਾ ਹੀ ਮੈਨੂੰ ਕੋਈ ਨਹੀਂ, ਪਾਣੀ ਮਿਲਦਾ ਵੇ, ਟਫਨੈਸ ਤਾਂ ਇਹਦੀ ਰੈਡ ਡਾਇਮੰਡ ਦੀ ਪਲੈਟੀਨੀਅਮ ਦੀ ਵਾਲਾ ਤੋਂ, ਆਈ ਥਿੰਕ ਇਹੀ ਸਹੀ ਰਹੇਗਾ। ਸਾਨੂੰ ਉੱਥੇ ਖਿਡਾਰੀ ਨਾ 2 ਮਿੰਟ ਲਏ, ਆਹੋ ਅਤੇ ਉੱਥੇ ਇਹਨੇ ਨਹੀਂ ਜਾਣ ਛੱਡਣੀ, ਅਤਲ ਚਲੀਏ ਨੈਪਚੂ ਦਾ, ਆਹੋ ਰਾਕਟ ਬੇਸ ਵੀ ਬਣਾਉਣੇ ਆ, ਚਲੋ ਦੇਖਦੇ ਹਾਂ ਜਾ ਪਹਿਲਾਂ ਥੋੜ੍ਹੀ ਸੇਫ ਜਗ੍ਹਾ ਤੱਲੇ। ਦੋ ਨਹੀਂ ਭਰਾਵਾ, ਦੋ ਨਹੀਂ, ਇਹ ਕੋਤਲੀ ਅਤੇ ਕੋਤਲੀ, ਉਹ ਵਾਰ ਪਰ ਵੀ ਇੱਥੇ ਹੀ ਆ, ਮੈਨੂੰ ਕਿਉਂ ਭੁਲੇਖਾ ਦਾ ਕਹਿ ਕੇ ਉੱਥੋਂ ਆ ਗਏ ਜਾਂ ਉਹ ਨਹੀਂ ਹੋਏ, ਦੋ ਨੇ ਹੋਏ ਹੋਏ, ਬੜੀ ਗੰਦੀ ਜਗ੍ਹਾ ਤੇ ਫਿਰ ਆ ਜਗ੍ਹਾ ਆ ਜਾਂਦਾ ਵਾ। ਚਾਰਜਿੰਗ ਵੀ 50% ਹੈਗਾ, ਬਾਕੀ ਉਹ ਸਭ ਇਹਨੂੰ ਵੀ ਸਕੈਨ ਕਰਾਂਗਾ ਬਾਅਦ 'ਚ, ਕਿਹੜਾ ਗਲਾ ਮੋੜ ਕੋਈ ਨਹੀਂ ਬਣਦਾ ਪਿਆ। ਬਾਕੀ ਮੈਨੂੰ ਡਾਟਾ ਬਾਕਸ ਵਗੈਰਾ ਲੱਭਣੇ ਚਾਹੀਦੇ ਤਾਂ ਕਿ ਮੇਰਾ ਸਿੱਕਮ ਨਵੇਂ ਨਵੇਂ ਬਲੂ ਪ੍ਰਿੰਟਸ ਲੱਭਣਗੇ ਤਾਂ ਮੈਂ ਗੇਮ ਨੂੰ ਅੱਗੇ ਕੰਟੀਨਿਊ ਕਰ ਸਕਦਾ, ਅਦਰਵਾਈਜ਼ ਜੇ ਉਹ ਨਾ ਮਿਲਣਗੇ ਤਾਂ ਮੁਸ਼ਕਲ ਹੈ। ਹੁਣ ਜਿਸ ਤਰ੍ਹਾਂ ਮੈਨੂੰ 2 ਚੀਜ਼ਾਂ ਲੱਭ ਬਾਫੀ ਚੀਜ਼ਾਂ ਮਿਲ ਗਈਆਂ, ਮੈਨੂੰ ਬਸ ਉਹ ਰਹਿ ਗਿਆ ਹੀ ਆ, ਬ੍ਰਿਜ ਮੋਡਿਊਲ ਇੱਕ ਰਹਿ ਗਿਆ, ਮੈਂ ਕਹਿੰਦਾ ਬਸ ਹੁਣ ਉਹ ਲੱਭ ਜਾਣਾ ਤਾਂ ਮੇਰਾ ਸਾਈਕਲੋਸ ਵੀ ਪੂਰਾ ਬਣ ਜਾਊਗਾ। ਉਹ ਫਾਈਨਲੀ ਸ਼ੁਕਰ, ਪਹਿਲੇ ਮੈਂ ਉੱਥੇ ਸੇਵ ਕਰਿਆ ਨਹੀਂ, ਮੈਂ ਚਾਹੁੰਦਾ ਉੱਥੇ ਸੇਵ ਹੋਏ ਜਾ ਕੇ, ਠੀਕ ਹੋ ਗਿਆ। ਅਤੇ ਸਾਨੂੰ ਲਾਈਏ 5 ਦਾ ਰਿਪੇਅਰ ਕਰੀਏ, ਪਹਿਲੇ ਜ਼ਿਆਦਾ ਹੀ ਡੈਮੇਜ ਹੋ ਗਈ ਸੀ ਆ, ਲੀਲਾ ਲੀਲਾ ਲਾ ਹਾਂ ਹੋਸ਼ ਰਿਹਾ, ਸਾਨੂੰ ਖਾਲੀ ਕਰੀਏ ਹਾਂ ਜਿੰਨਾ ਹੋ ਸਕਦਾ। ਭਾਈ ਸਲਫਰ ਕੇ ਮਾਮਲੇ ਮੈਂ ਬਹੁਤ ਜ਼ਿਆਦਾ ਖੁਸ਼ ਹੂੰ, ਤਾਂ ਮੈਂ ਜੈਲ ਵਗੈਰਾ ਇੱਕ ਬਣਾਏ, ਪਹਿਲੇ ਵਾਟਰ ਫਿਲਟਰੇਸ਼ਨ ਪਲਾਂਟ ਬਣਾ ਬਾਅਦ 'ਚ ਬਣਾ ਲਿਆ, ਪਹਿਲੇ ਮੈਨੂੰ ਚੈੱਕ ਕਰਨਾ ਯਾਰ ਜਾ ਕੇ ਰਾਕਟ ਵਾਲਾ ਉਹ 'ਚ ਕੀ ਚਾਹੀਦਾ ਬਣਾ ਲਿਆ, ਜੇ ਚੀਜ਼ਾਂ ਥੋੜ੍ਹੀਆਂ ਤਾਂ ਮੈਂ ਬਣਾ ਲੈਣਾ। ਮੈਂ ਵਾਹਵਾ ਦੇਰ ਬਾਅਦ ਆਇਆ ਹੋ ਜਾਂਦੇ ਆ, ਚਾਰਟਸ ਆਫ ਕਾਈਨੈਟ ਚਾਹੀਦੇ ਹੁਣ, ਇਹ ਕਿੱਥੋਂ ਲਿਆਵਾਂ ਯਾਰ, ਆਇਓਨ ਪਾਵਰਸ ਵਾਲੇ, ਇਹ ਵੀ ਕੀ ਚੀਜ਼ ਯਾਰ, ਇਹ ਤਾਂ ਮਤਲਬ ਟਾਈਮ ਲੱਗਦੀ, ਕਾਈਨੈਟ ਦਾ ਵੀ ਨਹੀਂ ਪਤਾ ਕੀ, ਆਇਓਨ ਪਾਵਰ ਸੈੱਲ ਦਾ ਵੀ ਨਹੀਂ ਪਤਾ ਕਿਸ ਤਰ੍ਹਾਂ ਬਣਨਾ, ਸਿਰਫ ਪਹਿਲੀ 2 ਚੀਜ਼ਾਂ ਨੇ, 2 ਚੀਜ਼ਾਂ ਨਹੀਂ ਫੇਰ ਕੋਲ ਲਿਆ। ਓਹੋ ਬਾਏ ਦਾ ਬਾਈ, ਇਹ ਹਮਾਰਾ ਰਾਕਿਟ ਹੈ, ਚੱਲ ਕੋਈ ਨਹੀਂ ਹੈ, ਥੱਲੇ ਚਲੀਏ।
ਉਹ ਇਹ ਕਹਿੰਦੇ ਨਾ ਫਿਰ ਉਹੀ ਕੰਮ ਕਰੀਏ ਬਹਿ ਕੇ ਵਾਟਰ ਫਿਲਟਰੇਸ਼ਨ ਪਲਾਂਟ ਬਣਾ ਲੈਂਦੇ ਹਾਂ ਅਤੇ ਇੱਥੇ ਗੇਮ ਫਿਰ ਸੇਵ ਕਰ ਲਿਆ। ਕੁਆਲਿਟੀ ਵੀ ਮੈਥਡ ਵਾਲਾ ਇਹ ਤਾਂ ਫਿਰ ਜ਼ਿਆਦਾ ਯਾਰ ਜਾਂ ਜਗ੍ਹਾ ਨੂੰ ਆਹੋ ਯਾਰ ਜਗ੍ਹਾ ਦੀ ਬੜਾ ਮਸਲਾ ਸੀ। ਚੱਲ ਚਾਰ ਚਾਰ ਬਣ ਗਏ ਨਹੀਂ ਆ, ਚਲੋ ਪਾਣੀ ਦਾ ਹੁਣ ਇੰਤਜ਼ਾਮ ਨੂੰ ਕੋਈ ਟੈਨਸ਼ਨ ਨਹੀਂ ਆ। ਇਹ ਆਹੋ ਇਹ ਬੜਾ ਮਸਲਾ, ਹਲਕੀ ਜਿਹੀ ਜਗ੍ਹਾ ਦਾ ਕੋਈ ਮਸਲਾ ਹੋਏ ਤਾਂ ਨਹੀਂ ਬਣਾਉਂਦਾ, ਭਾਵੇਂ ਬਾਅਦ 'ਚ ਬੇਸ਼ੱਕ ਉਸੇ ਜਗ੍ਹਾ 'ਤੇ ਉਹੀ ਚੀਜ਼ ਦੁਬਾਰਾ ਬਣਾ ਲਓ। ਅਜੀਬ ਦਾ ਮਸਲਾ, ਚੱਲ ਕੋਈ ਨਹੀਂ ਚੱਲ ਲੈ ਯਾਰ ਸਟੋਰ ਬਣਾਈ ਨਾ, ਕਿਉਂਕਿ ਪਾਣੀ ਬਣਦਾ ਤਾਂ ਨਾਲ ਹੀ ਇਹਨਾਂ ਦੇ ਵਿੱਚ ਸਟੋਰ ਮੈਂ ਕਰਦਾ। ਧੁੱਪੜ ਨਹੀਂ ਜਾਣਾ ਬੇਟਾ, ਜਿਸ ਤਰ੍ਹਾਂ ਹੁਣ ਪਿਆ ਵੇ ਅਤੇ ਇੱਥੇ ਇਹਨੂੰ ਰੱਖ ਦਿੰਦੇ ਹਾਂ ਅਤੇ ਇਹਨੂੰ ਵਾਟਰ ਕਰ ਦੇਣਾ। ਹਾਂ ਇੰਝ ਕਰਨਾ ਤਾਂ ਕਿ ਮੈਨੂੰ ਪਤਾ ਹੋਇਆ ਵਾਟਰ ਕਿੱਥੇ ਵੇ। ਅਤੇ ਇੱਥੇ ਆਈ ਥਿੰਕ ਦੋ ਸੋਲਟ ਅਤੇ ਇੱਥੇ ਸੋਲਟ ਘੱਟ ਰਿਹਾ, ਜੇ ਮੈਨੂੰ ਵਾਟਰ ਹੋਰ ਜ਼ਿਆਦਾ ਸਟੋਰ ਕਰਨਾ ਪਿਆ ਤਾਂ ਫਿਰ ਇੱਕ ਜਗ੍ਹਾ ਤਾਂ ਇੱਥੇ ਕਰ ਲਾਂਗੇ, ਕਰਨਾ ਦੋ ਚਾਰ ਸੇ ਵਾਟਰ ਦਾ। ਚਲੋ ਲੈਣ ਜੇ ਕਰਨਾ ਨਾ, ਬਾਕੀ ਬਾਅਦ 'ਚ ਦੇਖਾਂਗਾ। ਅਤੇ ਟੀ ਸੋਲਟ ਕਿਉਂਕਿ ਇਹ ਸੋਲਟ ਵੀ ਮੈਨੂੰ ਦੇ ਰਹੀ ਹੈ, ਜੇ ਕੋਈ ਲੰਬਾ ਸਫ਼ਰ ਵਗੈਰਾ ਕਰਨਾ ਤਾਂ ਫਿਰ ਮੈਂ ਕਹਿੰਦਾ ਬਹੁਤ ਕੰਮ ਦੀ ਸ਼ਹਿਰ ਹੈ। ਉਵੇਂ ਸੋਲਟ ਲੱਭਣ ਦੀ ਵੀ ਜ਼ਰੂਰਤ ਨਹੀਂ ਹੈ। ਪਾਵਰ ਨਿਊਕਲੀਅਰ ਪਾਵਰ ਠੀਕ ਹੈ, ਇਕਵਿਪਮੈਂਟਸ ਵਿੱਚ ਸੂਟ ਨਾ ਖੁੱਲਿਆ, ਕੋਰਸ ਐਂਡ ਕਲੂ ਨਹੀਂ ਮਿਲਿਆ, ਉੱਥੇ ਹੋਰ ਦੋ ਦਰਵਾਜ਼ੇ ਉੱਥੇ ਪਏ ਰਹੇ ਤਾਂ ਉਹ ਨਹੀਂ ਮੈਨੂੰ ਮਿਲਿਆ ਤਾਂ ਕਿੱਥੇ ਗਿਆ ਹੀ ਆ ਕੋਰਸ ਐਂਡ ਕਲੂ ਕਿੱਥੇ ਹੀ। ਏਲੀਅਨ ਐਗਨੀ ਬਲੂ ਪ੍ਰਿੰਟਸ ਵੀ ਨਹੀਂ, ਡਾਟਾ ਕੋਰਸ ਐਂਡ ਕਲੂ ਸਵੀਟ ਆਫਿਸਰ ਕੈਬਨ ਨੋਟ ਟੂ ਸੈਲਫ ਆਹੋ ਇਹ ਤਾਂ ਮੈਨੂੰ ਸਾਰਾ ਦੱਸਦਾ ਪਿਆ ਕਿੱਥੇ ਆ, ਇਹ ਦੱਸਦਾ ਪਿਆ ਏਲੀਅਨ ਫੈਸਿਲਿਟੀ ਸੀ ਆਈ ਥਿੰਕ ਲੋਕੇਸ਼ਨ, ਡਿਜ਼ੀਜ਼ ਰਿਸਰਚ ਫੈਸਿਲਿਟੀ ਲੋਕੇਸ਼ਨ, ਕੇਵ ਸਿਸਟਮ ਵਿਦ ਐਕਸੈਸਿਵ ਫਾਸਲ ਰਿਕਾਰਡ। ਉਹ ਮਰ ਜਾਓ, ਆਈ ਥਿੰਕ ਮੈਨੂੰ ਇੱਥੇ ਜਾਣਾ ਚਾਹੀਦਾ 800 ਤੋਂ 800 ਮੀਟਰ 'ਤੇ ਹੀ ਆ। ਚਲੋ ਅਗਲੀ ਵਾਰੀ ਇੱਥੇ ਜਾਵਾਂਗੇ। ਲਿਵਿੰਗ ਸਪੈਸੀਫਿਕ ਸਟੱਡੀ ਓਬਜੈਕਟਿਵ ਸੈਂਸਿਟਾਈਜ਼ ਇੰਸਟੀਟਿਊਟ ਫਾਰ ਹਾਈਲੀ ਇਫੈਕਟਿਵ ਬੈਕਟੀਰੀਆ ਡਿਜ਼ਾਈਨ ਕਾਰਲਾ ਐਂਡ ਦੇ ਕੋਈ ਨਾਮ ਹੈ ਥਰਮਾ ਪਾਵਰ ਫੈਸਿਲਿਟੀ ਡੈਪਥ। ਓਹੋ ਫਿਰ ਲੋਕੇਸ਼ਨ ਹੈ ਅਤੇ ਦੋ ਲੋਕੇਸ਼ਨ 1200 ਮੀਟਰ, ਮੈਂ 900 ਮੀਟਰ ਥੱਲੇ ਜਾ ਨਹੀਂ ਸਕਦਾ। ਇਨਸਾਈਡ ਐਕਸੈਂਟਿੰਗ ਨੈਚੁਰਲ ਰਾਕ ਫਾਰਮੇਸ਼ਨ ਇਜ਼ ਦਾ ਏਰੀਆ ਆਫ ਇੰਟੈਂਸ ਵੋਲਕੈਨਿਕ ਐਕਟੀਵਿਟੀ ਜਨਰੇਟ ਐਨਰਜੀ ਫਰੋਮ ਆਲ ਲੋਕਲ ਫੈਸਿਲਿਟੀਜ਼। ਠੀਕ ਹੋ ਗਿਆ, ਇਨ ਦੀ ਵੈਟ ਆਊਟ ਬ੍ਰੇਕ ਕੁਆਂਟੀ ਪ੍ਰੋਡਿਊਸ ਲਾਈਕ ਆਟੋਮੈਟਿਕਲੀ ਫੋਰ ਮਿਲੀਮੀਟਰ ਫੈਡ ਅਪ ਆਫ ਟਾਰਗੇਟ ਆਨ ਇਨਕਮਿੰਗ ਐਂਡ ਆਊਟਗੋਇੰਗ ਕਰਾਫਟ ਟੂ ਪ੍ਰੀਵੈਂਟ ਦਾ ਸਪਰੈਡ ਆਫ ਇਨਫੈਕਸ਼ਨ ਆਫ ਆਫ ਵਰਲਡ। ਅੱਛਾ ਉਹਦੇ ਕੁਝ ਸ਼ਿਪ ਇੱਥੇ ਲੈਂਡ ਹੋਈ ਹੈ ਨਾ ਅਤੇ ਉਹਨੂੰ ਕਰਨਾ ਲੈਂਡਿੰਗ ਕਰਨ ਤੋਂ ਰੋਕਣਾ ਅਤੇ ਬਾਹਰ ਜਾਣ ਸ਼ਿਪ ਜ਼ਰੂਰਤ ਤੱਕ ਜਾਂ ਇਨਫੈਕਸ਼ਨ ਹੈ ਨਾ ਉਹ ਇੱਥੇ ਹੀ ਰਵੇ। ਅੱਛਾ ਅੱਛਾ ਪਤਾ ਜਿਹਾ ਇਨਫੈਕਸ਼ਨ ਨੂੰ ਹੋਇਆ ਵੇ ਉਹਦੀ ਵਜ੍ਹਾ ਤੋਂ ਵੀ ਠੀਕ ਹੋ ਗਿਆ। ਬਾਕੀ ਚਲੋ ਅਗਲੇ ਐਪੀਸੋਡ ਵਿੱਚ ਨਾ ਅਸੀਂ ਐਸ ਸੀ ਵਿੱਚ ਜਾਵਾਂਗੇ 800 ਮੀਟਰ ਅਤੇ ਸਾਊਥ ਵੈਸਟ ਆਫ ਦਾ ਇਨਫੋਰਸਮੈਂਟ ਪਲੇਟਫਾਰਮ, ਸਾਊਥ ਵੈਸਟ ਚੱਲਾਂਗੇ, ਕੰਪਸ ਹੈ ਮੇਰੇ ਕੋਲ ਓਬਜੈਕਟਿਵ ਠੀਕ ਹੈ। ਅਗਲੀ ਵਾਰ ਹਾਈਲੀ ਸਕਿਉਰਿਟੀ ਥਰਮਲ ਕੈਪਟਨ ਕੋਵਰਡ ਦਾ ਲਾਈਫ ਬੋਟ ਉਹਨੂੰ ਬਾਕੀ ਪੜ੍ਹਨੇ ਚਾਹੀਦੇ ਨੇ ਸਾਰੇ। ਇਹ ਜੇ ਲੋਕੇਸ਼ਨ ਦਾ ਚੰਗਾ ਹੋਈ ਤਾਂ ਮੈਂ ਪੜ੍ਹ ਲਿਆ, ਠੀਕ ਹੋ ਗਿਆ ਯਾਰ ਮੈਂ ਵੀ ਠੀਕ ਹੈ। ਹੁਣ ਨਾ ਮੈਨੂੰ ਨਾ ਇੱਥੇ ਕੀ ਕਰਨਾ, ਇਹ ਆ ਬੜਾ ਦਾ ਜੀ ਮਸਤਾ ਜੀ ਧੂੰਏ ਦਾ। ਚੱਲ ਹੈ ਸੇਫ ਕਰ ਲਾ ਇੱਥੇ ਕਰਾਪਣਾ ਹੋ ਜਾ, ਉਹਨੇ ਉਸ ਆਈਲੈਂਡ 'ਤੇ ਜਾ ਕੇ ਨਾ ਪੌਦੇ ਲੈ ਕੇ ਆਉਣੇ ਨੇ ਉੱਥੋਂ, ਅਤੇ ਜਦ ਅਸੀਂ ਅਗਲੇ ਐਪੀਸੋਡ 'ਚ ਕਰਾਂਗੇ। ਹਾਂ ਇਹ ਸੇਫ
चलो गाइस यार, सब नोटिस का आज एपिसोड ना काफी देर तो एपिसोड अच्छा लग गया ना, तो इस वीडियो में लाइक कमेंट तो शेयर जरूर कर दीजिए। इंशाल्लाह सब नोटिस का एपिसोड होगा ना। और जैसे यार एलियन फैसिलिटी से जाऊंगा जी साउथ वेस्ट विच 800 मीटर, 800 मीटर यार बोला तो यार, क्योंकि मेरे जो सब सी मौत है 900 मीटर तो ले जा नहीं सकता। ठीक है, तो वो 800 मीटर डेप्थ होने जैसे तो वहाँ पे उतर टूट जावे। तो उस तो बाद वो आइलैंड जाकर उतो फल वगैरह ले गए उन्होंने अपने खाने वास्ते, ताकि इतने लाइए तो पूरा एक ग्रीन हाउस बनाए ताकि खान पीन का कोई मसला ना बाद च पवे। ठीक हो गया, उस तो बाद जी इस तरह की मजीद वीडियो तुम देखना चाहते हो तो प्लीज़ मेरे यूट्यूब चैनल सब्सक्राइब करो, तो बैल नोटिफिकेशन आइकन भी आंको ताकि तुम्हें पता चलता रहे मैं अगली वीडियो कितों आ रही है। तो इंशाल्लाह मुलाकात होगी सब नाटिका के अगले एपिसोड। उस तो पहले खुदा हाफिज़।